ਮੇਰੇ ਨਾਲ ਐਮਐਲਏ ਸਾਹਿਬ ਨੇ ਐਮਐਲਏ ਸਾਹਿਬ ਕਿਉਂ ਲੱਗਦਾ ਹੈ ਕਿ ਬੀਐਸਪੀ ਦੇ ਲੀਡਰਾਂ ਨੂੰ ਸੁਰੱਖਿਆ ਮੁਹੱਈਆ ਕਰਵਾਈ ਜਾਵੇ ਔਰ ਰਾਜਪਾਲ ਤੋਂ ਤੁਸੀਂ ਮੰਗ ਕੀਤੀ ਹੈ ਕਿਉਂਕਿ ਗਨਮੈਨ ਤਾਂ ਪਹਿਲਾਂ ਹੀ ਮਿਲੇ ਹੋਏ ਆ? ਕਿਉਂਕਿ ਅਸੀਂ ਮਾਨਯੋਗ ਗਵਰਨਰ ਸਾਹਿਬ ਨੂੰ ਅੱਜ ਬੇਨਤੀ ਪੱਤਰ ਦਿੱਤਾ ਕਿ ਤਾਮਿਲਨਾਡੂ ਦਾ ਸਾਡਾ ਜਿਹੜਾ ਸਟੇਟ ਯੂਨਿਟ ਦਾ ਪ੍ਰਧਾਨ ਸੀ ਬਹੁਜਨ ਸਮਾਜ ਪਾਰਟੀ ਦਾ, ਉਹਦੀ ਪਿਛਲੇ ਦਿਨੀ ਜਿਹੜੇ ਉੱਥੇ ਦੇ ਗਲਤ ਅਨਸਰ ਸੀ ਉਹਨਾਂ ਨੇ ਚਾਕੂ ਮਾਰ ਕੇ ਹੱਤਿਆ ਕਰ ਦਿੱਤੀ। ਉਹ ਬਹੁਤ ਵੱਡੇ ਪੱਧਰ 'ਤੇ ਲੋਕਾਂ 'ਚ ਅਕਰੋਸ਼ ਸੀਗਾ। ਭੈਣ ਕੁਮਾਰੀ ਮਾਇਆਵਤੀ ਜੀ ਉੱਥੇ ਗਏ, ਉਹਨਾਂ ਨੇ CBI ਜਾਂਚ ਦੀ ਮੰਗ ਕੀਤੀ। ਅਸੀਂ ਮਾਨਯੋਗ ਗਵਰਨਰ ਸਾਹਿਬ ਨੂੰ ਇਹੀ ਬੇਨਤੀ ਕੀਤੀ ਕਿ ਜਿਹੜਾ ਇਸ ਤਰ੍ਹਾਂ ਜਦੋਂ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦੀ ਪ੍ਰੋਬਲਮ ਆ, ਕਿ ਅੱਜ ਜਿਹੜਾ ਨਸ਼ਾ ਸੀ ਪਿਛਲੇ 7 ਸਾਲ 'ਚ ਬਹੁਤ ਵੱਡੇ ਪੱਧਰ 'ਤੇ ਵਧਿਆ, ਆਪਾਂ ਨਹੀਂ ਰੋਕ ਸਕੇ। ਆਪਾਂ ਪੁਰਾਣੀਆਂ ਸਰਕਾਰਾਂ ਨੂੰ ਤੁਹਮਤਾਂ ਲਾਈ ਗਏ ਪਰ ਅਸੀਂ ਵੀ ਨਾਕਾਮਯਾਬ ਰਹੇ ਮੌਜੂਦਾ ਸਰਕਾਰ। ਕੋਈ ਲਿਸਟ ਵੀ ਦਿੱਤੀ ਹੈ ਕਿ ਇੰਨੇ ਬੀਐਸਪੀ ਦੇ ਲੀਡਰਾਂ ਨੂੰ ਇੰਨੀ ਸੁਰੱਖਿਆ ਮੁਹੱਈਆ ਕਰਵਾਈ ਜਾਵੇ? ਸਰ ਕਿਸੇ ਕੋਲ ਹੀ ਨਹੀਂ ਹੈਗੀ, ਸਾਡੇ ਸਟੇਟ ਦੇ ਪ੍ਰਧਾਨ ਕੋਲ 2 ਆਦਮੀ ਆ ਸਿਰਫ। ਭਾਜੀ ਪਿਛਲੇ 1.5 ਸਾਲ ਤੋਂ ਮਾਨਯੋਗ DGP ਸਾਹਿਬ ਨੂੰ ਔਰ ਮੈਂ ਪੰਜਾਬ ਦੀ ਅਸੈਂਬਲੀ 'ਚ ਮਾਨਯੋਗ CM ਸਾਹਿਬ ਨੂੰ ਵੀ ਇਹ ਰਿਟਨ 'ਚ ਚਿੱਠੀ ਲਿਖੀ ਸੀ ਵੀ ਜਿਹੜੇ ਪੰਜਾਬ ਦੇ ਅੰਦਰ ਸਾਡੇ ਬਹੁਜਨ ਸਮਾਜ ਪਾਰਟੀ ਦੇ ਆਗੂ ਆ, ਜ਼ਿਲ੍ਹਿਆਂ ਦੇ ਪ੍ਰਧਾਨ ਆ, ਸਟੇਟ ਦੇ ਆਗੂ ਆ, ਸਟੇਟ ਦੀ ਸਮੁੱਚੀ ਜਿਹੜੀ ਬਹੁਜਨ ਸਮਾਜ ਪਾਰਟੀ ਦੀ ਲੀਡਰਸ਼ਿਪ ਆ, ਉਹ ਹਮੇਸ਼ਾ ਜਿੱਥੇ ਧੱਕਾ ਹੁੰਦਾ, ਜਿੱਥੇ ਲੋਕਾਂ ਦੇ ਨਾਲ ਅਟਰੋਸਟੀਆਂ ਹੁੰਦੀਆਂ, ਗਲਤ ਅਨਸਰਾਂ ਦੇ ਜਿਹੜੇ ਖਿਲਾਫ਼ ਉਹ ਲੜਾਈ ਲੜਦੇ ਆ, ਉਹਨਾਂ ਦੀ ਸੁਰੱਖਿਆ ਕਿੱਥੇ ਜਾਊਗੀ ਸਰ? ਵੀ ਉਹਨਾਂ ਦੀ ਵੀ ਸੁਰੱਖਿਆ ਜਿਹੜੀ ਆ ਪੰਜਾਬ ਸਰਕਾਰ ਨੂੰ ਤੁਸੀਂ ਹਦਾਇਤ ਕਰੋ। ਹੁਣ ਸੁਰੱਖਿਆ ਮੁਲਾਜ਼ਮ ਨਹੀਂ ਮਿਲੇ ਹੋਏ? ਗੜੀ ਸਾਹਿਬ ਕੋਲ 2 ਮੁਲਾਜ਼ਮ, 1 ਬੰਦੇ ਕੋਲ ਆ, ਮੇਰੇ ਕੋਲ ਪ੍ਰੋਟੋਕਾਲ ਜੋ 4 ਬੰਦਿਆਂ ਦਾ ਹੈਗਾ ਉਹੀ ਹੈ, ਬਾਕੀ ਸਾਡੇ ਕੋਲ ਕਿਸੇ ਕੋਲ ਵੀ ਨਹੀਂ। ਉਲਟਾ ਸਾਡੇ ਜਿਹੜੇ ਇੰਚਾਰਜ ਆ ਨਾ ਡਿਊਰਿੰਗ ਇਲੈਕਸ਼ਨ, ਜਦਕਿ ਉਹਨਾਂ ਨੂੰ ਉਸ ਸਮੇਂ ਜ਼ਿਆਦਾ ਸੁਰੱਖਿਆ ਹੁੰਦੀ ਹੈ, ਜ਼ਰੂਰਤ ਹੁੰਦੀ ਹੈ, ਉਹਨਾਂ ਦੇ ਵੈਪਨ ਵੀ ਜਮ੍ਹਾਂ ਕਰਾ ਲਏ ਜਾਂਦੇ ਆ। ਵੀ ਕੱਲ੍ਹ ਨੂੰ ਰਾਤ ਬਰਾਤੇ ਆਉਣਾ ਜਾਣਾ ਹੁੰਦਾ, ਕੋਈ ਵੀ ਜਦੋਂ ਮਰਜ਼ੀ ਘੇਰ ਕੇ ਕਿਸੇ ਦੇ ਅਣਸੁਖਾਵੀਂ ਘਟਨਾ ਵਾਪਰ ਸਕਦੀ ਹੈ। ਇਸ ਸੰਬੰਧ ਦੇ ਅੰਦਰ ਅਸੀਂ ਅੱਜ ਮਾਨਯੋਗ ਗਵਰਨਰ ਸਾਹਿਬ ਨੂੰ ਕੋਈ ਥ੍ਰੈਟ ਹੈ, ਕੋਈ ਧਮਕੀ ਆਈ ਹੈ ਜਾਂ ਕਿਵੇਂ? ਸਰ ਜਿਹੜਾ ਅੱਜ ਕੱਲ੍ਹ ਪੰਜਾਬ ਦੇ ਅੰਦਰ ਆ, ਪੰਜਾਬ ਦੇ ਅੰਦਰ ਨਸ਼ਿਆਂ ਦੇ ਕਰਕੇ ਨਸ਼ੇੜੀ ਲੋਕ ਬਹੁਤ ਵੱਧ ਗਏ ਔਰ ਜਦੋਂ ਨਹੀਂ ਪਤਾ ਲੱਗਦਾ, ਅੱਜ ਤੁਸੀਂ ਦੇਖਦੇ ਇਹਨਾਂ ਹਾਲਾਤਾਂ 'ਚ ਕਿੱਦਾਂ ਹੁੰਦੀਆਂ, ਕਿਤੇ ਲੁੱਟਾਂ ਖੋਹਾਂ ਵੱਧ ਗਈਆਂ, ਕਿਤੇ ਸਨੈਚਿੰਗ ਹੋ ਗਈ, ਜੇ ਕੋਈ ਮੂਹਰਿਓਂ ਅੱਗੇ ਕਰਦਾ ਉਹਦੇ ਚਾਕੂ ਮਾਰ ਕੇ ਜਾਂ ਕੋਈ ਜਿਹੜੇ ਕੋਈ ਇਲੀਗਲ ਵੈਪਨ ਉਹ ਗੋਲੀ ਮਾਰ ਕੇ ਮਾਰ ਦਿੰਦੇ ਆ, ਬਾਅਦ 'ਚ ਆਪਾਂ ਗੁਆਲੀਆਂ ਬਿਠਾਉਂਦੇ ਹਾਂ, ਕਾਰਵਾਈਆਂ ਕਰਦੇ ਹਾਂ ਔਰ ਫੜੇ ਵੀ ਜਾਂਦੇ ਗਲਤ ਅਨਸਰ, ਪਰ ਆਪਾਂ ਉਹ ਤੋਂ ਪਹਿਲਾਂ ਕਿਉਂ ਨਹੀਂ ਆਪਾਂ ਬਚਾਅ ਕਰਦੇ? ਇਸ ਲਈ ਅਸੀਂ ਬੇਨਤੀ ਕਰਦੇ। ਮੇਰੇ ਨਾਲ ਐਮਐਲਏ ਸਾਹਿਬ ਨੇ, ਐਮਐਲਏ ਸਾਹਿਬ ਕਿਉਂ ਲੱਗਦਾ ਹੈ ਕਿ ਬੀਐਸਪੀ ਦੇ ਲੀਡਰਾਂ ਨੂੰ ਸੁਰੱਖਿਆ ਮੁਹੱਈਆ ਕਰਵਾਈ ਜਾਵੇ ਔਰ ਰਾਜਪਾਲ ਤੋਂ ਤੁਸੀਂ ਮੰਗ ਕੀਤੀ ਹੈ ਕਿਉਂਕਿ ਗਨਮੈਨ ਤਾਂ ਪਹਿਲਾਂ ਹੀ ਮਿਲੇ ਹੋਏ ਆ? ਕਿਉਂਕਿ ਅਸੀਂ ਮਾਨਯੋਗ ਗਵਰਨਰ ਸਾਹਿਬ ਨੂੰ ਅੱਜ ਬੇਨਤੀ ਪੱਤਰ ਦਿੱਤਾ ਕਿ ਤਾਮਿਲਨਾਡੂ ਦਾ ਸਾਡਾ ਜਿਹੜਾ ਸਟੇਟ ਯੂਨਿਟ ਦਾ ਪ੍ਰਧਾਨ ਸੀ ਬਹੁਜਨ ਸਮਾਜ ਪਾਰਟੀ ਦਾ, ਉਹਦੀ ਪਿਛਲੇ ਦਿਨੀ ਜਿਹੜੇ ਉੱਥੇ ਦੇ ਗਲਤ ਅਨਸਰ ਸੀ ਉਹਨਾਂ ਨੇ ਚਾਕੂ ਮਾਰ ਕੇ ਹੱਤਿਆ ਕਰ ਦਿੱਤੀ। ਉਹ ਬਹੁਤ ਵੱਡੇ ਪੱਧਰ 'ਤੇ ਲੋਕਾਂ 'ਚ ਅਕਰੋਸ਼ ਸੀਗਾ। ਭੈਣ ਕੁਮਾਰੀ ਮਾਇਆਵਤੀ ਜੀ ਉੱਥੇ ਗਏ, ਉਹਨਾਂ ਨੇ CBI ਜਾਂਚ ਦੀ ਮੰਗ ਕੀਤੀ। ਅਸੀਂ ਮਾਨਯੋਗ ਗਵਰਨਰ ਸਾਹਿਬ ਨੂੰ ਇਹੀ ਬੇਨਤੀ ਕੀਤੀ ਕਿ ਜਿਹੜਾ ਇਸ ਤਰ੍ਹਾਂ ਜਦੋਂ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦੀ ਪ੍ਰੋਬਲਮ ਆ, ਕਿ ਅੱਜ ਜਿਹੜਾ ਨਸ਼ਾ ਸੀ ਪਿਛਲੇ 7 ਸਾਲ 'ਚ ਬਹੁਤ ਵੱਡੇ ਪੱਧਰ 'ਤੇ ਵਧਿਆ, ਆਪਾਂ ਨਹੀਂ ਰੋਕ ਸਕੇ। ਆਪਾਂ ਪੁਰਾਣੀਆਂ ਸਰਕਾਰਾਂ ਨੂੰ ਤੁਹਮਤਾਂ ਲਾਈ ਗਏ ਪਰ ਅਸੀਂ ਵੀ ਨਾਕਾਮਯਾਬ ਰਹੇ ਮੌਜੂਦਾ ਸਰਕਾਰ। ਕੋਈ ਲਿਸਟ ਵੀ ਦਿੱਤੀ ਹੈ ਕਿ ਇੰਨੇ ਬੀਐਸਪੀ ਦੇ ਲੀਡਰਾਂ ਨੂੰ ਇੰਨੀ ਸੁਰੱਖਿਆ ਮੁਹੱਈਆ ਕਰਵਾਈ ਜਾਵੇ? ਸਰ ਕਿਸੇ ਕੋਲ ਹੀ ਨਹੀਂ ਹੈਗੀ, ਸਾਡੇ ਸਟੇਟ ਦੇ ਪ੍ਰਧਾਨ ਕੋਲ 2 ਆਦਮੀ ਆ ਸਿਰਫ। ਭਾਜੀ ਪਿਛਲੇ 1.5 ਸਾਲ ਤੋਂ ਮਾਨਯੋਗ DGP ਸਾਹਿਬ ਨੂੰ ਔਰ ਮੈਂ ਪੰਜਾਬ ਦੀ ਅਸੈਂਬਲੀ 'ਚ ਮਾਨਯੋਗ CM ਸਾਹਿਬ ਨੂੰ ਵੀ ਇਹ ਰਿਟਨ 'ਚ ਚਿੱਠੀ ਲਿਖੀ ਸੀ ਵੀ ਜਿਹੜੇ ਪੰਜਾਬ ਦੇ ਅੰਦਰ ਸਾਡੇ ਬਹੁਜਨ ਸਮਾਜ ਪਾਰਟੀ ਦੇ ਆਗੂ ਆ, ਜ਼ਿਲ੍ਹਿਆਂ ਦੇ ਪ੍ਰਧਾਨ ਆ, ਸਟੇਟ ਦੇ ਆਗੂ ਆ, ਸਟੇਟ ਦੀ ਸਮੁੱਚੀ ਜਿਹੜੀ ਬਹੁਜਨ ਸਮਾਜ ਪਾਰਟੀ ਦੀ ਲੀਡਰਸ਼ਿਪ ਆ, ਉਹ ਹਮੇਸ਼ਾ ਜਿੱਥੇ ਧੱਕਾ ਹੁੰਦਾ, ਜਿੱਥੇ ਲੋਕਾਂ ਦੇ ਨਾਲ ਅਟਰੋਸਟੀਆਂ ਹੁੰਦੀਆਂ, ਗਲਤ ਅਨਸਰਾਂ ਦੇ ਜਿਹੜੇ ਖਿਲਾਫ਼ ਉਹ ਲੜਾਈ ਲੜਦੇ ਆ, ਉਹਨਾਂ ਦੀ ਸੁਰੱਖਿਆ ਕਿੱਥੇ ਜਾਊਗੀ ਸਰ? ਵੀ ਉਹਨਾਂ ਦੀ ਵੀ ਸੁਰੱਖਿਆ ਜਿਹੜੀ ਆ ਪੰਜਾਬ ਸਰਕਾਰ ਨੂੰ ਤੁਸੀਂ ਹਦਾਇਤ ਕਰੋ। ਹੁਣ ਸੁਰੱਖਿਆ ਮੁਲਾਜ਼ਮ ਨਹੀਂ ਮਿਲੇ ਹੋਏ? ਗੜੀ ਸਾਹਿਬ ਕੋਲ 2 ਮੁਲਾਜ਼ਮ, 1 ਬੰਦੇ ਕੋਲ ਆ, ਮੇਰੇ ਕੋਲ ਪ੍ਰੋਟੋਕਾਲ ਜੋ 4 ਬੰਦਿਆਂ ਦਾ ਹੈਗਾ ਉਹੀ ਹੈ, ਬਾਕੀ ਸਾਡੇ ਕੋਲ ਕਿਸੇ ਕੋਲ ਵੀ ਨਹੀਂ। ਉਲਟਾ ਸਾਡੇ ਜਿਹੜੇ ਇੰਚਾਰਜ ਆ ਨਾ ਡਿਊਰਿੰਗ ਇਲੈਕਸ਼ਨ, ਜਦਕਿ ਉਹਨਾਂ ਨੂੰ ਉਸ ਸਮੇਂ ਜ਼ਿਆਦਾ ਸੁਰੱਖਿਆ ਹੁੰਦੀ ਹੈ, ਜ਼ਰੂਰਤ ਹੁੰਦੀ ਹੈ, ਉਹਨਾਂ ਦੇ ਵੈਪਨ ਵੀ ਜਮ੍ਹਾਂ ਕਰਾ ਲਏ ਜਾਂਦੇ ਆ। ਵੀ ਕੱਲ੍ਹ ਨੂੰ ਰਾਤ ਬਰਾਤੇ ਆਉਣਾ ਜਾਣਾ ਹੁੰਦਾ, ਕੋਈ ਵੀ ਜਦੋਂ ਮਰਜ਼ੀ ਘੇਰ ਕੇ ਕਿਸੇ ਦੇ
ਅਣਸੁਖਾਵੀ ਘਟਨਾ ਵਾਪਰ ਸਕਦੀ ਹੈ। ਇਸ ਸੰਬੰਧ ਦੇ ਅੰਦਰ ਅਸੀਂ ਅੱਜ ਮਾਨਯੋਗ ਗਵਰਨਰ ਸਾਹਿਬ ਨੂੰ ਕੋਈ ਥ੍ਰੈਟ ਹੈ, ਕੋਈ ਧਮਕੀ ਆਈ ਹੈ ਜਾਂ ਕਿਵੇਂ? ਸਰ ਜਿਹੜਾ ਅੱਜ ਕੱਲ੍ਹ ਪੰਜਾਬ ਦੇ ਅੰਦਰ ਆ, ਪੰਜਾਬ ਦੇ ਅੰਦਰ ਨਸ਼ਿਆਂ ਦੇ ਕਰਕੇ ਨਸ਼ੇੜੀ ਲੋਕ ਬਹੁਤ ਵੱਧ ਗਏ, ਔਰ ਜਦੋਂ ਨਹੀਂ ਪਤਾ ਲੱਗਦਾ ਅੱਜ ਤੁਸੀਂ ਦੇਖਦੇ ਨਾ ਹਾਲਾਤਾਂ ਕਿੱਦਾਂ ਹੁੰਦੀਆਂ, ਕਿਤੇ ਲੁੱਟਾਂ ਖੋਹਾਂ ਵੱਧ ਗਈਆਂ, ਕਿਤੇ ਸਨੈਚਿੰਗ ਹੋ ਗਈ, ਜੇ ਕੋਈ ਮੂਹਰੇ ਅੱਗੇ ਕਰਦਾ ਉਹਦੇ ਚਾਕੂ ਮਾਰ ਕੇ ਜਾਂ ਕੋਈ ਜਿਹੜੇ ਕੋਈ ਇਲੀਗਲ ਵੈਪਨ ਉਹ ਗੋਲੀ ਮਾਰ ਕੇ ਮਾਰ ਦਿੰਦੇ ਆ, ਬਾਅਦ ਚ ਆਪਾਂ ਇਨਕੁਆਰੀਆਂ ਬਿਠਾਉਂਦੇ ਹਾਂ, ਕਾਰਵਾਈਆਂ ਕਰਦੇ ਹਾਂ ਔਰ ਫੜੇ ਵੀ ਜਾਂਦੇ ਗਲਤ ਅੰਸਰ, ਪਰ ਆਪਾਂ ਉਹ ਤੋਂ ਪਹਿਲਾਂ ਕਿਉਂ ਨਹੀਂ ਆਪਾਂ ਬਚਾਅ ਕਰਦੇ, ਇਸ ਲਈ ਅਸੀਂ ਬੇਨਤੀ ਹੈ।